ਬਾਪ ਤੇ ਬੇਟੇ ਅਤੇ ਰੂਹ ਪਾਕ ਦੇ ਨਾਂ ਦੇ ਉੱਤੇ ਆਮੀਨ। ਸਾਰੇ ਭੈਣ ਭਰਾਵਾਂ ਨੂੰ ਜੈ ਯਿਸੂ ਮਸੀਹ ਦੀ। ਸਾਰੇ ਭਰਾਓ ਤੇ ਭੈਣੋ, ਆਓ ਅਸੀਂ ਅੱਜ ਪ੍ਰਭੂ ਦੇ ਵਚਨ ਦੇ ਉੱਤੇ ਧਿਆਨ ਕਰੀਏ। ਅੱਜ ਦਾ ਜੋ ਪਹਿਲਾ ਪਾਠ ਹੈ ਉਹ ਚੇਲਿਆਂ ਦੇ ਕਰਤੱਵ ਉਹਦਾ 7ਵਾਂ ਅਧਿਆਇ 52 ਤੋਂ ਲੈ ਕੇ 8:1 ਤੱਕ। ਅੱਜ ਦੀ ਜੋ ਅੰਜੀਲ ਹੈ ਸੰਤ ਯੂਹੰਨਾ ਦੀ ਅੰਜੀਲ ਉਹਦਾ 6ਵਾਂ ਅਧਿਆਇ 30 ਤੋਂ ਲੈ ਕੇ 35 ਐ ਤੱਕ। ਪਿਆਰਿਓ, ਅੱਜ ਦੇ ਵਚਨ ਦੇ ਵਿੱਚ ਅਸੀਂ ਸੁਣਦੇ ਹਾਂ ਪ੍ਰਭੂ ਯਿਸੂ ਮਸੀਹ ਕਹਿੰਦਾ ਹੈ ਕਿ ਜੋ ਕੋਈ ਮੇਰਾ ਬਦਨ ਖਾਵੇਗਾ ਉਹ ਮਰੇਗਾ ਨਹੀਂ, ਭੁੱਖਾ ਨਹੀਂ ਹੋਵੇਗਾ, ਅਤੇ ਜੋ ਕੋਈ ਮੇਰਾ ਖੂਨ ਪੀਏਗਾ ਉਹ ਕਦੀ ਧਿਆਇਆ ਨਹੀਂ ਹੋਏਗਾ। ਹਾਂ ਪਿਆਰੇ ਭਰਾਓ ਤੇ ਭੈਣੋ, ਇਹ ਸਚਿਆਈ ਹੈ ਕਿ ਜੋ ਵੀ ਕੋਈ ਮਸੀਹ ਦਾ ਬਦਨ ਅਤੇ ਲਹੂ ਖਾਂਦਾ ਹੈ ਤੇ ਪੀਂਦਾ ਹੈ ਉਹ ਕਦੀ ਭੁੱਖਾ ਨਹੀਂ ਹੋਵੇਗਾ, ਕਦੀ ਧਿਆਇਆ ਨਹੀਂ ਹੋਵੇਗਾ। ਤੇ ਪਿਆਰਿਓ, ਸੰਤ ਅਗਸਤੀਨ ਆਪਣੀ ਇੱਕ ਲਿਖਤ ਦੇ ਵਿੱਚ ਕਹਿੰਦਾ ਹੈ ਕਿ ਅਸੀਂ ਉਹ ਬਣ ਜਾਂਦੇ ਹਾਂ ਜੋ ਅਸੀਂ ਖਾਂਦੇ ਹਾਂ। ਜੇਕਰ ਅਸੀਂ ਯਿਸੂ ਮਸੀਹ ਦਾ ਬਦਨ ਅਤੇ ਲਹੂ ਖਾਂਦੇ ਹਾਂ ਤੇ ਅਸੀਂ ਮਸੀਹ ਬਣਨਾ ਹੈ। ਅੱਜ ਦੇ ਪਹਿਲੇ ਪਾਠ ਦੇ ਵਿੱਚ ਅਸੀਂ ਦੇਖਦੇ ਹਾਂ ਇਹ ਸਭ ਸੰਤ ਸਟੀਫਨ ਦੇ ਜੀਵਨ ਦੇ ਵਿੱਚ ਕਿੰਨਾ ਢੁਕਵਾਂ ਸੀ। ਉਹ ਹੀ ਬਣ ਗਿਆ ਜੋ ਉਸਨੇ ਖਾਧਾ, ਮਸੀਹ ਬਣ ਗਿਆ। ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਸਲੀਬ ਦੇ ਉੱਤੇ ਮਰਦੇ ਵਕਤ ਆਪਣੇ ਵੈਰੀਆਂ ਦੇ ਲਈ ਪ੍ਰਾਰਥਨਾ ਕੀਤੀ ਅਤੇ ਆਖਿਆ ਹੇ ਪਿਤਾ ਇਹਨਾਂ ਨੂੰ ਮਾਫ਼ ਕਰ ਕਿਉਂਕਿ ਇਹ ਨਹੀਂ ਜਾਣਦੇ ਕਿ ਇਹ ਕੀ ਕਰ ਰਹੇ ਹਨ। ਉਸੇ ਤਰ੍ਹਾਂ ਹੀ ਸੰਤ ਸਟੀਫਨ ਨੇ ਵੀ ਆਪਣੇ ਉੱਤੇ ਤਸ਼ੱਦਦ ਕਰਨ ਵਾਲਿਆਂ ਦੇ ਲਈ ਪ੍ਰਾਰਥਨਾ ਕੀਤੀ ਅਤੇ ਆਖਿਆ ਹੇ ਪਿਤਾ ਇਹਨਾਂ ਨੂੰ ਮਾਫ਼ ਕਰ ਕਿਉਂਕਿ ਇਹ ਨਹੀਂ ਜਾਣਦੇ ਕਿ ਇਹ ਕੀ ਕਰ ਰਹੇ। ਅਤੇ ਨਾਲ ਹੀ ਨਾਲ ਦੂਸਰੀ ਦੁਆ ਵੀ ਸੰਤ ਸਟੀਫਨ ਕਰਦਾ ਹੈ, ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਮਰਦੇ ਵਕਤ ਆਖਿਆ ਹੇ ਪਿਤਾ ਮੈਂ ਆਪਣੀ ਰੂਹ ਨੂੰ ਤੇਰੇ ਹੱਥਾਂ ਵਿੱਚ ਸੌਂਪ ਦਿੰਦਾ। ਸੰਤ ਸਟੀਫਨ ਨੇ ਵੀ ਉਸੇ ਤਰ੍ਹਾਂ ਹੀ ਪ੍ਰਾਰਥਨਾ ਕੀਤੀ ਅਤੇ ਆਖਿਆ ਹੇ ਪਿਤਾ ਮੈਂ ਆਪਣੀ ਰੂਹ ਨੂੰ ਤੇਰੇ ਹੱਥਾਂ ਵਿੱਚ ਸੌਂਪ ਦਿੰਦਾ। ਦੇਖੋ ਕਿੰਨੀ ਸੱਚੀ ਗੱਲ ਹੈ ਕਿ ਅਸੀਂ ਪ੍ਰਭੂ ਯਿਸੂ ਮਸੀਹ ਦੇ ਵਾਂਗ ਬਣਨਾ ਹੈ। ਜੋ ਅਸੀਂ ਖਾਂਦੇ ਹਾਂ ਅਸੀਂ ਉਹ ਬਣਨਾ ਹੈ, ਅਤੇ ਇਹ ਸਾਡੇ ਸੁਭਾਗ ਨੇ ਕਿ ਅਸੀਂ ਹਰ ਰੋਜ਼ ਮਸੀਹ ਦਾ ਬਦਨ ਅਤੇ ਲਹੂ ਹੁਣ ਇਹਨਾਂ ਦਿਨਾਂ ਦੇ ਵਿੱਚ ਗ੍ਰਹਿਣ ਨਹੀਂ ਕਰ ਸਕਦੇ ਹਾਂ, ਲੇਕਿਨ ਅਸੀਂ ਪ੍ਰਭੂ ਦੇ ਵਚਨ ਨੂੰ ਖਾਣਾ ਹੈ, ਪ੍ਰਭੂ ਦੇ ਵਚਨ ਦਾ ਅਸੀਂ ਸੇਵਨ ਕਰਨਾ ਹੈ। ਕਿਉਂਕਿ ਪਾਕਮਾਸ ਦੀ ਕੁਰਬਾਨੀ ਦੇ ਵਿੱਚ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਹਾਂ ਕਿ ਦੋ ਹਿੱਸੇ ਹਨ, ਪ੍ਰਭੂ ਦਾ ਵਚਨ ਅਤੇ ਪਾਕ ਯੂਕਰਿਸਤ। ਅਸੀਂ ਹੁਣ ਇਹਨਾਂ ਦਿਨਾਂ ਦੇ ਵਿੱਚ ਵਚਨ ਨੂੰ ਜ਼ਿਆਦਾ ਪੜ੍ਹੀਏ, ਵਚਨ ਦਾ ਜ਼ਿਆਦਾ ਸੇਵਨ ਕਰੀਏ, ਤਾਂ ਕਿ ਵਚਨ ਦੇ ਪੜ੍ਹਨ ਦੇ ਦੁਆਰਾ ਪ੍ਰਭੂ ਦਾ ਅਨੁਭਵ ਸਾਡੇ ਜੀਵਨ ਦੇ ਵਿੱਚ ਅਸੀਂ ਹਰ ਰੋਜ਼ ਕਰ ਸਕੀਏ। ਇਸ ਕਰਕੇ ਪਿਆਰੇ ਭਰਾਓ ਤੇ ਭੈਣੋ, ਆਓ ਅਸੀਂ ਅੱਜ ਇਹਨਾਂ ਵਚਨਾਂ ਦੇ ਉੱਤੇ ਧਿਆਨ ਕਰਦੇ ਹੋਏ ਪ੍ਰਾਰਥਨਾ ਦੇ ਵਿੱਚ ਰਹੀਏ, ਪ੍ਰਾਰਥਨਾ ਕਰੀਏ ਇੱਕ ਦੂਜੇ ਦੇ ਲਈ, ਦੂਜਿਆਂ ਦੇ ਪਰਿਵਾਰਾਂ ਦੇ ਲਈ, ਅਤੇ ਖਾਸ ਕਰਕੇ ਜਿਹੜੇ ਇਸ ਮਹਾਂਮਾਰੀ ਦੇ ਨਾਲ ਪੀੜਿਤ ਨੇ। ਆਓ ਅਸੀਂ ਅੱਖਾਂ ਬੰਦ ਕਰੀਏ ਅਤੇ ਪ੍ਰਾਰਥਨਾ ਕਰੀਏ। ਪਿਆਰੇ ਖੁਦਾਵੰਦ, ਅੱਜ ਦੇ ਵਚਨ ਦੇ ਲਈ ਅਸੀਂ ਤੇਰਾ ਧੰਨਵਾਦ ਕਰਦੇ ਹਾਂ। ਐ ਪਿਆਰੇ ਪ੍ਰਭੂ, ਅਸੀਂ ਬਹੁਤ ਸਾਰੇ ਲੋਕ ਜੋ ਬਿਮਾਰੀ ਨਾਲ ਪੀੜਿਤ ਹਨ ਉਹਨਾਂ ਨੂੰ ਤੇਰੇ ਚਰਨਾਂ ਵਿੱਚ ਲਿਆਉਂਦੇ ਹਾਂ, ਉਹਨਾਂ ਦੇ ਉੱਤੇ ਦਇਆ ਕਰੋ। ਇਹ ਪ੍ਰਭੂ ਤੇਰਾ ਵਚਨ ਸਾਡੇ ਲਈ ਭੋਜਨ ਬਣ ਜਾਵੇ, ਤੇਰਾ ਵਚਨ ਸਾਡੇ ਲਈ ਤਾਕਤ ਬਣ ਜਾਵੇ, ਤੇਰਾ ਵਚਨ ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਸ਼ਾਂਤੀ ਦੇਵੇ, ਬਰਕਤ ਦੇਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਦੇ ਰਾਹੀਂ। ਆਮੀਨ।